हाँ जी, गुरु स्टडी पॉइंट ते आप जी का स्वागत है दोस्तों। सो दोस्तों लैके आए SST दे नाल संबंधित अज का अपना लैक्चर पोलीटिकल साइंस का। सो ये अपना दूसरा लैक्चर है जी पोलीटिकल साइंस का। एक नंबर लैक्चर अपना पहला तुसीं देख सकते हो प्लेलिस्ट दे विच जाके। सो दोस्तों शुरू करिए। पहला आप भारतीय संविधान बारे तुहानूं पहले लैक्चर दे विच करवा चुके हैं, इंपोर्टेंट जिहड़े MCQ बनते सी भारतीय संविधान दे विचों। अज आपां लैके आए हैं मौलिक अधिकार ते मौलिक कर्तव्य, इन्हां दे नाल संबंधित जिहड़े बहुत ज़्यादा महत्वपूर्ण MCQ होणगे आपां उह तुहानूं करवावांगे। सो ये अपना टॉपिक लड़ीवार कवर करन दी कोशिश करांगे। जदों आपां इह पोलिटिकल नूं लड़ीवार खत्म कर दित्ता तां उस तों बाद आपां 94 MCQ लैके आया करांगे। सो जदों तक तुहाडा पेपर नहीं हुंदा मास्टर केडर दा SST विशे नाल संबंधित, उदों तक अपने चैनल ते आपां तुहानूं MCQ दे रूप विच तैयारी करवाउंदे रहांगे। ते जिहड़े दोस्तां ने नोट्स लैणे ने उह फोन करके नोट्स लै सकदे ने। सो हुण अज देखो तरीक हैगी 13 मार्च, सरकार चेंज हो चुकी है, आम आदमी पार्टी की सरकार पंजाब दे विच बन चुकी है। सो चलो देखो अपने घर दे विच डायरैक्ट तां किसी सरकार ने कुछ नहीं देना हुंदा, पर असी आसावां रखियां हुंदियां ने, इन्नियां इच्छावां रखियां हुंदियां ने नवीं सरकार तों, ते नवीं सरकार की थोड़ी जी नीति चेंज जरूर हुंदी है, बदलदी है, ते संभावना हैगी है भी बहुत ज़्यादा नौकरियां मिलनगियां लोगों को, ते नवीं पोस्टां भी आउणगियां, पुरानियां रुकियां हुई पोस्टां दे जिहड़े कोई रुके हुए काम ने वो भी होणगे, सारे काम जिवें ETT दीआं भर्तियां ने, मास्टर केडर दीआं भर्तियां ने, ये भी कंप्लीट होणगियां। सो आपां इह आस रख सकते हैं नवीं सरकार तो। बाकी कोई भी सरकार है जिहड़ी वो अपने आप कोई काम नहीं करदी, करवाउणे पैंदे ने अगे हो के। सो हिम्मत करनगे सारे बेरोजगार जिहड़े हैगे ने टीचर। सो शुरू करिए जी पहला प्रश्न। आपां गुरु स्टडी पॉइंट चैनल नूं तुसीं सबसक्राइब करना ना भुल्लिओ, जरूर सबसक्राइब करो, बैल आइकन दबाओ, अगे शेयर करो। पहला प्रश्न देखते हैं दोस्तों, भारतीय संविधान के किस भाग में मौलिक अधिकारों का वर्णन है। सो भारत का संविधान है जिहड़ा, उहदे वख-वख भाग बनाए हुए ने। देखो इन भागों के मौलिक अधिकारों का वर्णन किहड़े भाग में है, दूजे विच, तीजा, चौथा या पंजवां। सो ये ऑप्शन नंबर 2 सही है। संविधान के जिहड़ा तीजा भाग है उहदे विच मौलिक अधिकारों का वर्णन किया होया जी, संविधान के तीसरे भाग के विच। ऑप्शन नंबर 2 सही होऊ जी। 2 नंबर प्रश्न दोस्तों, संविधान के किहड़े अनुच्छेद मौलिक अधिकारों नाल संबंधित हैं। सो हर एक मतलब विषय नाल संबंधित आर्टिकल बनाए होंगे ने, संविधान के विच दर्ज होंगे ने। सो किहड़े आर्टिकल के तहत मौलिक अधिकारों का वर्णन हैगा, 12 तो 36 के अकॉर्डिंग, 12 तो 35, 12 तो 36, 12 तो 34 सी पहला, फिर 35, फिर 36, 12 तो 50। सो किहड़ी ऑप्शन सही होगी जी? ऑप्शन नंबर 2 सही है इत्थे भी, 12 तो 35। 12 तो 35 आर्टिकल है जिहड़ा वो मौलिक अधिकारों के नाल संबंधित है जी। ऑप्शन नंबर 2 सही है दोस्तों। अपनी कोशिश होगी भी घट तो घट समय के वो तो MCQ तुहानूं करवाए जाण। सो 3 नंबर प्रश्न दोस्तों, मौलिक अधिकारों का विशा किहड़े देश तो लै गया। जिवें दोस्तों आप पहला भी तुहानूं दस्या भी भारतीय संविधान नूं बनाउण दे लई जिहड़ी खरड़ा कमेटी भारतीय संविधान नूं बना रही सी, जिहदे चेयरमैन सीगे डॉक्टर अंबेदकर, है ना, उस खरड़ा कमेटी ने 60 देशों का संविधान पढ़िया सीगा। 60 देशों के संविधानों के विचों अलग अलग विषय लए गए सी। हुण इत्थे गल इही पुछी गई भी मौलिक अधिकारों का विशा किहड़े देश तो लै गया, अमेरिका तो, रूस तो, इंग्लैंड जां फ्रांस तो। सो ये लिया गया सी अमेरिका तो जी। ऑप्शन नंबर 1 सही है दोस्तों, अमेरिका तो लिया गया सी, ये ऑप्शन नंबर 1 सही है प्रश्न के अनुसार जी। 4 नंबर प्रश्न करते हैं, भारतीय संविधान के किस भाग को मैगना कार्टा ऑफ इंडिया कहा जाता। सो किहड़ा भाग हैगा भारतीय संविधान का जिहड़े भाग को मैगना कार्टा ऑफ इंडिया कहा जाता, तीजा, चौथा, पंजवां या नौवां। सो 4 नंबर प्रश्न के अनुसार ऑप्शन नंबर 1 सही है जी, तीजा जिहड़ा भाग है उहनू मतलब भारतीय संविधान के विच दर्ज तीजा भाग जिहड़ा उहनू भारत का मैगना कार्टा ऑफ इंडिया कहा जाता है। तीजे भाग के विच है कि दर्ज की है जी, मौलिक अधिकार, मौलिक अधिकार ने तीजे भाग के विच। सो मौलिक अधिकारों मतलब बड़ी महत्ता दी गई है भारतीय संविधान के विच। 5 नंबर प्रश्न, संपत्ति के अधिकार नूं किस अनुच्छेद के अंतर्गत कानूनी अधिकार बना दिता गया। देखो
ਜਿਹੜਾ ਸੰਪਤੀ ਦੇ ਨਾਲ ਸੰਬੰਧਿਤ ਸੀ ਉਹ ਪਹਿਲਾਂ ਮੌਲਿਕ ਅਧਿਕਾਰ ਹੁੰਦਾ ਸੀ। ਪਹਿਲਾਂ 7 ਮੌਲਿਕ ਅਧਿਕਾਰ ਹੁੰਦੇ ਸੀਗੇ, ਹੁਣ 7 ਦੀ ਥਾਂ 'ਤੇ ਇੱਕ ਕੱਟ ਕੇ 6 ਮੌਲਿਕ ਅਧਿਕਾਰ ਨੇ। ਜਿਹੜਾ ਇੱਕ ਕੱਟਿਆ ਗਿਆ ਉਹ ਸੰਪਤੀ ਦਾ ਮੌਲਿਕ ਅਧਿਕਾਰ ਕੱਟਿਆ ਗਿਆ। ਹੁਣ ਸੰਪਤੀ ਦੇ ਅਧਿਕਾਰ ਨੂੰ ਇੱਕ ਅਨੁਛੇਦ ਬਣਾ ਕੇ ਨਾ ਮਤਲਬ ਕਾਨੂੰਨੀ ਅਧਿਕਾਰ ਬਣਾ ਦਿੱਤਾ ਗਿਆ, ਕਾਨੂੰਨ ਬਣਾ ਦਿੱਤਾ ਗਿਆ। ਕਿਹੜੇ ਅਨੁਛੇਦ ਦੇ ਤਹਿਤ ਬਣਾਇਆ ਇਹ ਆਪਾਂ ਦੱਸਣਾ ਹੈਗਾ। 300, 300A, 320, 300C। ਸੋ ਆਪਸ਼ਨ ਨੰਬਰ 2 ਸਹੀ ਹੈ ਜੀ। 300A ਦੇ ਅਕੋਰਡਿੰਗ ਆਰਟੀਕਲ 300A ਦੇ ਅਨੁਸਾਰ ਸੰਪਤੀ ਦੇ ਮੌਲਿਕ ਅਧਿਕਾਰ ਨੂੰ ਸੰਪਤੀ ਦਾ ਕਾਨੂੰਨੀ ਅਧਿਕਾਰ ਬਣਾ ਦਿੱਤਾ ਗਿਆ। ਆਪਸ਼ਨ ਨੰਬਰ 2 ਸਹੀ ਹੈ ਜੀ। 6 ਨੰਬਰ ਪ੍ਰਸ਼ਨ ਜੀ, ਆਰਟੀਕਲ 12 ਦਾ ਸੰਬੰਧ ਕਿਸ ਨਾਲ ਹੈ? ਰਾਜ ਦੀ ਪਰਿਭਾਸ਼ਾ ਦੇ ਨਾਲ, ਸਰਕਾਰ ਦੀ ਪਰਿਭਾਸ਼ਾ ਦੇ ਨਾਲ, ਸੰਸਦ ਦੀ ਪਰਿਭਾਸ਼ਾ ਦੇ ਨਾਲ, ਕਾਨੂੰਨ ਦੀ ਪਰਿਭਾਸ਼ਾ ਦੇ ਨਾਲ। ਸੋ ਆਰਟੀਕਲ 12 ਦੇ ਵਿੱਚ ਰਾਜ ਦੀ ਪਰਿਭਾਸ਼ਾ ਦਰਜ ਹੈ ਜੀ। ਰਾਜ ਕੀ ਹੈ, ਰਾਜ ਕਿਵੇਂ ਕੰਮ ਕਰੂਗਾ, ਰਾਜ ਦੇ ਵਿੱਚ ਸਰਕਾਰ ਦੀ ਕਿਵੇਂ ਦਖਲਅੰਦਾਜ਼ੀ ਹੋਊਗੀ, ਰਾਜ ਦੇ ਵਿੱਚ ਸਾਰੀ ਗੱਲਬਾਤ ਜਿਹੜੀ ਰਾਜ ਦੀ ਹੈਗੀ ਆਰਟੀਕਲ 12 ਦੇ ਵਿੱਚ ਦਰਜ ਹੈ ਜੀ। 7 ਨੰਬਰ ਪ੍ਰਸ਼ਨ ਦੋਸਤੋ, ਸ਼ੋਸ਼ਣ ਦੇ ਵਿਰੁੱਧ ਅਧਿਕਾਰ ਸੰਵਿਧਾਨ ਦੀ ਕਿਸ ਧਾਰਾ ਵਿੱਚ ਅੰਕਿਤ ਹੈ? ਸੋ ਦੇਖੋ, ਜਿਹੜੇ ਸ਼ੋਸ਼ਣ ਦੇ ਵਿਰੁੱਧ ਨੇ ਜਿਹੜੇ ਮੌਲਿਕ ਅਧਿਕਾਰ ਹੈ ਨਾ, ਉਹ ਕਿਹੜੀਆਂ ਕਿਹੜੇ ਆਰਟੀਕਲ ਦੇ ਤਹਿਤ ਨੇ? ਸੋ ਆਪਾਂ ਪਹਿਲਾਂ ਪੜ੍ਹਿਆ ਸੀ 12 ਤੋਂ 35 ਤੱਕ ਇਹ ਟੋਟਲ ਨੇ। ਕਿਹੜੇ ਆਰਟੀਕਲ ਨੇ ਜਿਹੜੇ ਸ਼ੋਸ਼ਣ ਦੇ ਵਿਰੁੱਧ ਮਤਲਬ ਜਿਨ੍ਹਾਂ ਦੇ ਵਿੱਚ ਮੌਲਿਕ ਅਧਿਕਾਰਾਂ ਦੀ ਗੱਲ ਹੈ, ਉਹ 23 ਤੋਂ 25 ਜੀ। ਆਪਸ਼ਨ ਨੰਬਰ 3 ਦੇ ਨਾਲ ਜਾਵਾਂਗੇ ਆਪਾਂ। ਆਪਸ਼ਨ ਨੰਬਰ 3 ਸਹੀ ਹੈ ਮੇਰੇ ਖਿਆਲ 'ਚ, ਆਪਾਂ ਇੱਥੇ ਥੋੜ੍ਹਾ ਜਿਹਾ ਗਲਤ। 23 ਤੋਂ 24 ਦੋ ਨੇ ਜੀ, ਦੋ ਨੇ, 23 ਤੋਂ 24। ਆਪਸ਼ਨ ਨੰਬਰ 2 ਸਹੀ ਹੈ ਜੀ। 7 ਨੰਬਰ ਪ੍ਰਸ਼ਨ ਦੇ ਅਨੁਸਾਰ 23 ਅਤੇ 24 ਦੇ ਵਿੱਚ ਮਤਲਬ ਇਹਦੇ ਵਿੱਚ ਨੋਟ ਕਰਵਾਇਆ ਗਿਆ, ਇਹ ਮੌਲਿਕ ਅਧਿਕਾਰ ਉਸ ਚੀਜ਼ ਦੇ ਨਾਲ ਸੰਬੰਧਿਤ ਨੇ ਜਿੱਥੇ ਸਾਡਾ ਸ਼ੋਸ਼ਣ ਹੁੰਦਾ, ਉਹ ਸ਼ੋਸ਼ਣ ਦੇ ਵਿਰੁੱਧ ਜਿਹੜੀ ਗੱਲਬਾਤ ਹੈਗੀ ਇਹਦੇ ਵਿੱਚ ਨੋਟ ਕੀਤੀ ਹੋਈ ਹੈ 23 ਅਤੇ 24 ਦੇ ਵਿੱਚ। ਆਪਸ਼ਨ ਨੰਬਰ 2 ਸਹੀ ਹੈ ਜੀ। ਅਗਲਾ ਪ੍ਰਸ਼ਨ 8 ਨੰਬਰ, ਡਾਕਟਰ ਭੀਮ ਰਾਓ ਅੰਬੇਦਕਰ ਨੇ ਕਿਸ ਅਨੁਛੇਦ ਨੂੰ ਮੌਲਿਕ ਅਧਿਕਾਰਾਂ ਦਾ ਜੀਵਨ ਅਤੇ ਆਤਮਾ ਆਖਿਆ? ਆਰਟੀਕਲ 30 ਨੂੰ, ਆਰਟੀਕਲ 31, ਆਰਟੀਕਲ 32, ਆਰਟੀਕਲ 36। ਇੰਪੋਰਟੈਂਟ ਪ੍ਰਸ਼ਨ ਹੈ ਜੀ ਇਹ, ਨੋਟ ਕਰ ਲਿਓ। ਮਤਲਬ ਡਾਕਟਰ ਭੀਮ ਰਾਓ ਅੰਬੇਦਕਰ ਜਿਹੜੇ ਖਰੜਾ ਕਮੇਟੀ ਦੇ ਸੰਵਿਧਾਨ ਨੂੰ ਬਣਾਉਣ ਵਾਲੀ ਕਮੇਟੀ ਦੇ ਜਿਹੜੇ ਚੇਅਰਮੈਨ ਸੀਗੇ, ਉਹਨਾਂ ਨੇ ਅਨੁਛੇਦ ਮਤਲਬ ਕਿਹੜੇ ਅਨੁਛੇਦ ਨੂੰ ਮੌਲਿਕ ਅਧਿਕਾਰਾਂ ਦਾ ਜੀਵਨ ਅਤੇ ਆਤਮਾ ਆਖਿਆ ਸੀ? ਸੋ ਆਰਟੀਕਲ 32 ਨੂੰ ਆਖਿਆ ਸੀ ਜੀ। ਆਪਸ਼ਨ ਨੰਬਰ 3 ਸਹੀ ਹੈ ਦੋਸਤੋ, ਆਰਟੀਕਲ 32। ਇਹ ਮਤਲਬ ਆਰਟੀਕਲ 32 ਦੇ ਵਿੱਚ ਕੀ ਲਿਖਿਆ ਹੋਇਆ? ਆਰਟੀਕਲ 32 ਦੇ ਵਿੱਚ ਇਹੀ ਗੱਲ ਲਿਖੀ ਹੋਈ ਹੈ ਵੀ ਜਦੋਂ ਤੁਹਾਡੇ ਨਾਲ ਕੋਈ ਇਨਸਾਫ਼ ਨਹੀਂ ਹੁੰਦਾ ਤਾਂ ਤੁਸੀਂ ਸੁਪਰੀਮ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ, ਆਮ ਕੋਰਟਾਂ ਦੇ ਵਿੱਚ ਅਪੀਲ ਕਰ ਸਕਦੇ ਹੋ। ਨਿਆਂਇਕ ਨੇ ਜੀ, ਮਤਲਬ ਇੱਥੇ ਤੁਹਾਨੂੰ ਨਿਆਂ ਮਿਲੂਗਾ, ਇਹਦੇ ਵਿੱਚ ਇਹ ਗੱਲ ਲਿਖੀ ਹੋਈ ਹੈ। ਆਪਸ਼ਨ ਨੰਬਰ 3 ਸਹੀ ਹੈ ਜੀ। 9 ਨੰਬਰ ਪ੍ਰਸ਼ਨ, ਸਿੱਖਿਆ ਦਾ ਅਧਿਕਾਰ ਕਦੋਂ ਲਾਗੂ ਹੋਇਆ? ਸੋ 4 ਅਗਸਤ 2009, 1 ਅਪ੍ਰੈਲ 2009, 1 ਅਪ੍ਰੈਲ 2010, 4 ਅਗਸਤ 2010। ਸੋ ਸਿੱਖਿਆ ਦਾ ਅਧਿਕਾਰ ਕਦੋਂ ਲਾਗੂ ਹੋਇਆ ਜੀ? 1 ਅਪ੍ਰੈਲ 2010। ਆਪਸ਼ਨ ਨੰਬਰ 3 ਸਹੀ ਹੈ ਦੋਸਤੋ। 10 ਨੰਬਰ ਪ੍ਰਸ਼ਨ ਜੀ, ਮੌਲਿਕ ਕਰਤੱਵਾਂ ਦਾ ਸਿਧਾਂਤ ਕਿਸ ਦੇਸ਼ ਤੋਂ ਲਿਆ ਗਿਆ? ਰੂਸ ਤੋਂ, ਅਮੈਰੀਕਾ ਤੋਂ, ਇੰਗਲੈਂਡ ਜਾਂ ਜਪਾਨ ਤੋਂ? ਸੋ ਮੌਲਿਕ ਕਰਤੱਵਾਂ ਦੇ ਬਾਰੇ ਗੱਲ ਹੈ ਜੀ। ਪਹਿਲਾਂ ਆਪਾਂ ਅਮੈਰੀਕਾ ਤੋਂ ਜਿਹੜਾ ਲਿਆ ਗਿਆ ਸੀ ਉਹ ਮੌਲਿਕ ਅਧਿਕਾਰ ਲਏ ਗਏ ਸੀ, ਜਿਹੜੇ ਮੌਲਿਕ ਕਰਤੱਵ ਨੇ ਉਹ ਰੂਸ ਤੋਂ ਲਏ ਗਏ ਜੀ। ਆਪਸ਼ਨ ਨੰਬਰ 1 ਸਹੀ ਹੈ। ਇੰਗਲੈਂਡ ਤੋਂ ਤੁਹਾਨੂੰ ਪਤਾ ਹੀ ਹੈ, ਪਹਿਲਾਂ ਆਪਾਂ ਸੰਸਦੀ ਸਰਕਾਰ ਲਈ ਸੀਗੀ, ਮਤਲਬ ਇਕਹਿਰੀ ਨਾਗਰਿਕਤਾ ਹੋਣੀ ਚਾਹੀਦੀ ਹੈ ਜਿਹੜੀ, ਜਿਵੇਂ ਮੰਨ ਲਓ ਆਪਣੇ ਕੋਲ ਵੋਟ ਪਾਉਣ ਦਾ ਅਧਿਕਾਰ ਹੈ ਜਿਹੜਾ, ਉਹ ਇਕਹਿਰੀ ਨਾਗਰਿਕਤਾ ਹੈ, ਉਸੇ ਦੇ ਆਧਾਰ 'ਤੇ ਆਪਾਂ ਸੈਂਟਰ ਗੌਰਮੈਂਟ ਚੁਣ ਦਿੰਦੇ ਹਾਂ, ਉਸੇ ਦੇ ਆਧਾਰ 'ਤੇ ਆਪਾਂ ਰਾਜ ਸਰਕਾਰ ਚੁਣ ਦਿੰਦੇ ਹਾਂ, ਆਪਣੇ ਕੋਲ ਇਕਹਿਰੀ ਨਾਗਰਿਕਤਾ ਹੈਗੀ। ਸੋ ਲੋਕ ਸਭਾ ਦੇ ਸਪੀਕਰ ਦੀ ਚੋਣ ਕਿਵੇਂ ਕਰਨੀ ਹੈ, ਇਹ ਵੀ ਆਪਾਂ ਇੰਗਲੈਂਡ ਤੋਂ ਲਿਆ ਸੀ। ਕੈਬਨਿਟ ਦੇ ਵਿੱਚ ਮੰਤਰੀ ਜਿਹੜੇ ਚੁਣਦੇ ਆਪਾਂ, ਉਹ ਵੀ ਆਪਾਂ ਇੰਗਲੈਂਡ ਤੋਂ ਲਿਆ ਸੀ। ਅਮੈਰੀਕਾ ਤੋਂ ਲਿਆ ਸੀਗਾ ਆਪਾਂ ਮੌਲਿਕ ਅਧਿਕਾਰ, ਰੂਸ ਤੋਂ ਹੋ ਗਏ ਮੌਲਿਕ ਕਰਤੱਵ, ਜਪਾਨ ਤੋਂ ਇੱਕ ਚੀਜ਼ ਲਈ ਸੀ ਆਪਾਂ ਵੀ, ਮਤਲਬ ਹੈ ਨਾ ਵੀ ਸਾਰਾ ਕੁਝ ਕਾਨੂੰਨ ਦੇ ਮੁਤਾਬਕ ਚੱਲੇ, ਦੇਸ਼ ਦੇ ਵਿੱਚ ਹਰ ਚੀਜ਼ 'ਤੇ ਕਾਨੂੰਨ ਲਾਗੂ ਹੋਵੇ। ਜਪਾਨ ਤੋਂ ਲਈ ਸੀ ਗੱਲ, 60 ਦੇਸ਼ਾਂ ਦੇ ਵਿੱਚੋਂ ਮਟੀਰੀਅਲ ਲਿਆ ਗਿਆ ਸੀਗਾ। ਸੋ ਇਹ ਪ੍ਰਸ਼ਨ ਦੇ ਅਨੁਸਾਰ ਆਪਸ਼ਨ ਨੰਬਰ 1 ਸਹੀ ਸੀ ਜੀ। ਅਗਲਾ ਪ੍ਰਸ਼ਨ ਜੀ 11 ਨੰਬਰ, ਸਵਰਨ ਸਿੰਘ ਕਮੇਟੀ ਦਾ ਸੰਬੰਧ ਕਿਸ ਨਾਲ ਹੈ? ਨੀਤੀ ਦੇ ਨਿਰਦੇਸ਼ਕ ਸਿਧਾਂਤਾਂ ਨਾਲ, ਮੌਲਿਕ ਅਧਿਕਾਰਾਂ ਦੇ ਨਾਲ, ਮੌਲਿਕ ਕਰਤੱਵਾਂ ਨਾਲ, ਵਿੱਦਿਆ ਦੇ ਨਾਲ? ਸੋ ਜਿਹੜੀ ਸਵਰਨ ਸਿੰਘ ਕਮੇਟੀ ਸੀ ਉਹਦਾ ਸੰਬੰਧ ਸੀ ਜੀ ਮੌਲਿਕ ਕਰਤੱਵਾਂ ਦੇ ਨਾਲ। ਆਪਸ਼ਨ ਨੰਬਰ 3 ਸਹੀ ਹੈ ਜੀ। ਸਵਰਨ ਸਿੰਘ ਕਮੇਟੀ ਬਣਾਈ ਗਈ ਸੀ ਮੌਲਿਕ ਕਰਤੱਵਾਂ ਦੇ ਬਾਰੇ ਦੇ ਵਿੱਚ। ਸਟਾਰਟਿੰਗ ਦੇ ਵਿੱਚ ਨਾ ਦੇ ਆਪਣੇ ਭਾਰਤ ਦੇਸ਼ ਦਾ ਜਿਹੜਾ ਸੰਵਿਧਾਨ ਸੀ, ਸਟਾਰਟਿੰਗ ਦੇ ਵਿੱਚ ਉਹਦੇ ਵਿੱਚ ਮੌਲਿਕ ਕਰਤੱਵ ਨਹੀਂ ਪਾਏ ਗਏ ਸੀਗੇ। ਫਿਰ ਇੱਕ ਕਮੇਟੀ ਬਣਾਈ ਸਵਰਨ ਸਿੰਘ ਕਮੇਟੀ, ਜਿਹਨੇ
ਮੌਲਿਕ ਅਧਿਕਾਰ ਮੌਲਿਕ ਕਰਤੱਵ ਸੰਵਿਧਾਨ ਦੇ ਵਿੱਚ ਪਾਏ, ਜਿਹੜੇ 10 ਪਾਏ ਸੀਗੇ 10। ਆਪਾਂ ਅੱਗੇ ਪ੍ਰਸ਼ਨ ਕਰਵਾਵਾਂਗੇ। 12 ਨੰਬਰ ਪ੍ਰਸ਼ਨ, ਮੌਲਿਕ ਕਰਤੱਵਾਂ ਨਾਲ ਸੰਬੰਧਿਤ ਅਨੁਛੇਦ ਕਿਹੜਾ ਸੀ, 51, 51 ਏ, 51 ਬੀ ਜਾਂ 51 ਸੀ। ਸੋ ਇਹ ਆਰਟੀਕਲ 51 ਏ ਹੈ ਜੀ, ਇਹਨੂੰ ਅਨੁਛੇਦ ਵੀ ਕਹਿ ਦਿੰਦੇ ਆ, ਆਰਟੀਕਲ ਵੀ ਬੋਲ ਦਿੰਦੇ ਆ। ਸੋ 51 ਏ ਦੇ ਅਕੋਰਡਿੰਗ ਸੰਵਿਧਾਨ ਦੇ ਵਿੱਚ ਮੌਲਿਕ ਕਰਤੱਵ ਦਰਜ ਹਨ। 13 ਨੰਬਰ ਪ੍ਰਸ਼ਨ, 1976 ਵਿੱਚ ਕੀਤੀ 44ਵੀਂ ਸੋਧ, ਜਿਹਨੂੰ ਮਿੰਨੀ ਸੰਵਿਧਾਨ ਬੋਲਿਆ ਜਾਂਦਾ, ਉਹ ਗੱਲ ਆ ਗਈ ਇੱਥੇ। 42ਵੀਂ ਸੋਧ, 42ਵੀਂ ਸੋਰੀ 42ਵੀਂ ਸੋਧ ਦੇ ਅੰਤਰਗਤ ਭਾਰਤੀ ਸੰਵਿਧਾਨ ਦੇ ਚੌਥੇ ਭਾਗ ਵਿੱਚ ਕਿੰਨੇ ਕਰਤੱਵ ਸ਼ਾਮਲ ਨੇ। ਦੋ ਤਿੰਨ ਪ੍ਰਸ਼ਨ ਕਵਰ ਹੋਣਗੇ ਇੱਥੋਂ। ਪਹਿਲਾਂ ਤਾਂ ਦੇਖੋ, ਜਿਹੜੇ 1976 ਦੇ ਵਿੱਚ 42ਵੀਂ ਸੋਧ ਹੋਈ, ਉਹਦੇ ਅੰਤਰਗਤ ਕਰਤੱਵ ਸ਼ਾਮਲ ਕੀਤੇ ਭਾਰਤੀ ਸੰਵਿਧਾਨ ਦੇ ਵਿੱਚ। ਭਾਗ ਕਿਹੜਾ ਸੀ? ਚੌਥਾ, ਚੌਥਾ ਭਾਗ ਸੀਗਾ, 4A ਕਹਿ ਸਕਦੇ ਹਾਂ ਆਪਾਂ। ਇਸ ਭਾਗ ਦੇ ਵਿੱਚ ਕਿੰਨੇ ਕਰਤੱਵ ਸ਼ਾਮਲ ਕੀਤੇ? ਉਦੋਂ ਉਹ ਸਵਰਨ ਸਿੰਘ ਕਮੇਟੀ ਬਣੀ ਸੀਗੀ, ਉਹਨੇ ਕੀਤੇ ਸੀ 10। ਆਪਸ਼ਨ ਨੰਬਰ 2 ਸਹੀ ਹੈ ਜੀ। 14 ਨੰਬਰ ਪ੍ਰਸ਼ਨ ਪੜ੍ਹਦੇ ਹਾਂ ਆਪਾਂ, ਇਹਨਾਂ ਵਿੱਚੋਂ ਕਿਹੜਾ ਮੌਲਿਕ ਕਰਤੱਵ ਨਹੀਂ ਹੈ? ਸੋ ਨਹੀਂ ਦੱਸਣਾ ਜੀ। ਰਾਸ਼ਟਰੀ ਗੀਤ ਅਤੇ ਰਾਸ਼ਟਰੀ ਝੰਡੇ ਦਾ ਸਤਿਕਾਰ, ਇਹ ਸਾਡਾ ਮੌਲਿਕ ਕਰਤੱਵ ਬਣਦਾ ਹੈ, ਸਾਡਾ ਫਰਜ਼ ਬਣਦਾ ਹੈ, ਸਾਡਾ ਕਰਤੱਵ ਹੈ ਇਹ ਵੀ ਸਾਡੇ ਦੇਸ਼ ਦੇ ਰਾਸ਼ਟਰੀ ਗੀਤ ਦਾ ਸਨਮਾਨ ਕਰੀਏ, ਰਾਸ਼ਟਰੀ ਝੰਡੇ ਦਾ ਸਤਿਕਾਰ ਕਰੀਏ। ਸਹੀ ਆਪਸ਼ਨ ਹੈ ਜੀ। ਪ੍ਰਭੂਸੱਤਾ ਏਕਤਾ ਅਖੰਡਤਾ ਨੂੰ ਕਾਇਮ ਰੱਖਣਾ, ਦੇਸ਼ ਦਾ, ਦੇਸ਼ ਦੀ ਏਕਤਾ ਅਖੰਡਤਾ ਨੂੰ ਕਾਇਮ ਰੱਖਣਾ ਬਣਦਾ ਹੈਗਾ, ਇਹ ਸਹੀ ਹੈ। ਜਨਤਕ ਸੰਪਤੀ ਦੀ ਸੁਰੱਖਿਆ ਕਰਨਾ, ਜਿਹੜੀ ਸਾਡੀ ਆਮ ਸਰਕਾਰੀ ਸੰਪਤੀ ਹੁੰਦੀ ਹੈ, ਜਨਤਕ ਲੋਕਾਂ ਦੀ ਸੰਪਤੀ ਹੁੰਦੀ ਹੈ, ਉਹਦੀ ਰੱਖਿਆ ਕਰਨਾ, ਉਹਦੇ ਨਾਲ ਨੁਕਸਾਨ ਨਾ ਕਰਨਾ, ਟੈਕਸਾਂ ਦੀ ਅਦਾਇਗੀ ਅਤੇ ਪਰਿਵਾਰ ਨਿਯੋਜਨ, ਇਹ ਮੌਲਿਕ ਕਰਤੱਵ ਨਹੀਂ ਹੈਗਾ ਜੀ। ਆਪਸ਼ਨ ਨੰਬਰ 4 ਪ੍ਰਸ਼ਨ ਦੇ ਅਨੁਸਾਰ ਸਹੀ ਹੈ। ਇਹਨਾਂ ਵਿੱਚੋਂ ਕਿਹੜਾ ਮੌਲਿਕ ਕਰਤੱਵ ਨਹੀਂ ਹੈ ਪੁੱਛਿਆ ਸੀ, ਸੋ ਆਪਸ਼ਨ ਨੰਬਰ 4 ਨਹੀਂ ਹੈਗੀ, ਟੈਕਸਾਂ ਦੀ ਅਦਾਇਗੀ ਅਤੇ ਪਰਿਵਾਰ ਨਿਯੋਜਨ। 15 ਨੰਬਰ ਪ੍ਰਸ਼ਨ ਕਰਦੇ ਹਾਂ ਦੋਸਤੋ, ਅੱਜ ਦੇ ਵੀਡੀਓ ਲੈਕਚਰ ਦਾ ਆਖਰੀ ਪ੍ਰਸ਼ਨ ਹੈਗਾ। ਸੋ ਆਪਾਂ ਇਹ 2-3 ਦਿਨਾਂ ਬਾਅਦ ਲੈਕਚਰ ਪਾ ਰਹੇ ਹਾਂ, ਅੱਜ ਪਹਿਲਾਂ ਚੋਣਾਂ ਦੀ ਗਿਣਤੀ ਸੀਗੀ, ਨਵੀਂ ਸਰਕਾਰ ਬਣੀ ਹੈ, ਸਾਰੇ ਬਿਜੀ ਸੀਗੇ, ਮੈਂ ਵੀ ਖੁਦ ਬਿਜੀ ਸੀ। ਹੁਣ ਆਪਾਂ ਲੜੀਵਾਰ ਕੰਟੀਨਿਊਸ ਚਲਾ ਦੇਣਾ, SST ਦੇ ਵਿੱਚ ਹਿਸਟਰੀ ਦੇ ਲੈਕਚਰ ਵੀ ਡੇਲੀ ਆਉਣਗੇ ਤੁਹਾਨੂੰ, ਅਤੇ ਪੋਲੀਟੀਕਲ ਸਾਇੰਸ ਦੇ ਵੀ ਡੇਲੀ ਲੈਕਚਰ ਆਉਣਗੇ। ਸੋ ਇਹਦੀ ਮਾਸਟਰ ਕੇਡਰ ਦੇ ਸਾਰੇ ਵਿਸ਼ਿਆਂ ਨਾਲ ਸੰਬੰਧਿਤ ਪੋਸਟਾਂ ਅਪਲਾਈ ਕਰਨ ਦੀ ਜਿਹੜੀ ਮਿਤੀ ਹੈਗੀ, ਉਹ 31 ਹੁਣ ਮਾਰਚ ਹੋ ਚੁੱਕੀ ਹੈ, ਤੁਸੀਂ ਅੱਗੇ ਵੀ ਅਪਲਾਈ ਕਰ ਸਕਦੇ ਹੋ। ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤਾਂ ਦਾ ਸੰਕਲਪ ਕਿਸ ਦੇਸ਼ ਤੋਂ ਲਿਆ ਗਿਆ? ਆਇਰਲੈਂਡ ਤੋਂ, ਫਰਾਂਸ ਤੋਂ, ਜਪਾਨ ਤੋਂ, ਆਸਟ੍ਰੇਲੀਆ ਤੋਂ। ਸੋ ਦੋਸਤੋ ਇਹ ਲਿਆ ਗਿਆ ਜੀ ਆਇਰਲੈਂਡ ਤੋਂ, ਇਹਨੂੰ ਆਇਰਿਸ ਵੀ ਬੋਲ ਦਿੰਦੇ ਆ। ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤ ਆਇਰਲੈਂਡ ਦੇਸ਼ ਦੇ ਸਿਧਾਂਤ ਤੋਂ ਲਏ ਗਏ ਸੀ। ਆਪਸ਼ਨ ਨੰਬਰ 1 ਸਹੀ ਹੈ। ਸੋ ਜਿਹੜੇ ਦੋਸਤ ਆਪਣੇ ਚੈਨਲ ਗੁਰੂ ਸਟੱਡੀ ਪੁਆਇੰਟ 'ਤੇ ਨਵੇਂ ਨੇਗੇ, ਸਬਸਕ੍ਰਾਈਬ ਕਰਿਓ ਚੈਨਲ ਨੂੰ, ਆਪਾਂ ਹਰ ਵਿਸ਼ੇ ਨਾਲ ਸੰਬੰਧਿਤ ਤੁਹਾਡੀ ਤਿਆਰੀ ਕਰਵਾਉਂਦੇ ਰਹਾਂਗੇ। ਜਿਹੜੇ ਦੋਸਤਾਂ ਨੇ ਨੋਟਸ ਲੈਣੇ ਨੇ, ਇਸ ਨੰਬਰ 'ਤੇ ਸੰਪਰਕ ਕਰ ਲਿਓ, 88 474 77 007, ਇਸ ਨੰਬਰ 'ਤੇ ਫੋਨ ਕਰ ਲਿਓ ਜੀ, ਆਪਾਂ ਤੁਹਾਨੂੰ ਨੋਟਸ ਪ੍ਰੋਵਾਈਡ ਕਰਵਾ ਦਿਆਂਗੇ, ਤੁਹਾਡੀ ਤਿਆਰੀ 100% ਹੋਊਗੀ। ਮਿਲਦੇ ਹਾਂ ਜੀ ਅਗਲੇ ਵੀਡੀਓ ਲੈਕਚਰ ਦੇ ਵਿੱਚ, ਤਦ ਤੱਕ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।